ਹੈਲੋ एवरीवन ਵੈਲਕਮ ਟੂ ਦਾ ਅਕਾਊਂਟਸ ਐਕਸਪ੍ਰੈਸ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਐਕਸਲ ਦੇ DMAX ਫਾਰਮੂਲੇ ਨੂੰ ਯੂਜ਼ ਕਰਨਾ ਸਿੱਖਾਂਗੇ। ਜਿਵੇਂ ਆਪਣੇ ਕੋਲ ਇੱਕ ਅਸਾਈਨਮੈਂਟ ਤਿਆਰ ਕੀਤੀ ਹੋਈ ਹੈ, ਇਸ ਵਿੱਚ ਆਪਾਂ ਪਤਾ ਕਰਨਾ ਹੈ ਕਿ ਕਿਸੇ ਵੀ ਬ੍ਰਾਂਡ ਦਾ ਮੈਕਸਿਮਮ ਸਟਾਕ ਕਿੰਨਾ ਹੋ ਸਕਦਾ ਹੈ, ਤਾਂ ਉਹ ਆਪਾਂ DMAX ਫਾਰਮੂਲੇ ਦਾ ਯੂਜ਼ ਕਰਕੇ ਕਰ ਸਕਦੇ ਹਾਂ। ਜਿਵੇਂ ਇਜ਼ ਇਕੁਅਲ ਟੂ DMAX, ਤੁਸੀਂ ਇਦਾਂ ਆਪਣਾ ਫਾਰਮੂਲਾ ਅਪਲਾਈ ਕਰ ਸਕਦੇ ਹੋ। डबल क्लिक सब तो पहला डाटाबेस ਦੇ ਵਿੱਚ ਤੁਸੀਂ ਆਪਣਾ ਪੂਰਾ ਏਰੀਆ ਸਿਲੈਕਟ ਕਰੋਗੇ, ਕੌਮਾ ਉਸ ਤੋਂ ਬਾਅਦ ਆਪਾਂ ਕਿਸ ਚੀਜ਼ ਦੀ ਵੈਲਿਊ ਪਤਾ ਕਰਨੀ ਹੈ ਤਾਂ ਆਪਾਂ ਇਸ ਵੈਲਿਊ ਆਫ ਸਟਾਕ ਨੂੰ ਸਿਲੈਕਟ ਕਰਾਂਗੇ, ਕੌਮਾ ਕਿਹੜੇ ਬ੍ਰਾਂਡ ਦੀ ਵੈਲਿਊ ਪਤਾ ਕਰਨੀ ਹੈ ਤਾਂ ਆਪਾਂ ਬ੍ਰਾਂਡ ਪਲੱਸ ਬ੍ਰਾਂਡ ਦਾ ਨਾਮ ਸਿਲੈਕਟ ਕਰਾਂਗੇ, ਦੈਨ ਆਪਾਂ ਐਂਟਰ ਕਰ ਦਾਂਗੇ 60। ਆਪਣੇ ਕੋਲੇ हॉरिजन ब्रांड दी मैक्सिमम वैल्यू 60 है। थैंक यू फॉर वॉचिंग।